ਹੈਲੋ ਫਰੈਂਡਸ, ਵੈਲਕਮ ਬੈਕ ਟੂ ਮਾਈ ਚੈਨਲ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇੰਸਟਰਕਸ਼ਨ ਦੀ ਗੱਲ ਕਰਾਂਗੇ ਟਾਈਪਿੰਗ ਟੈਸਟ ਦੀ। ਜਿਹੜਾ ਟਾਈਪਿੰਗ ਟੈਸਟ ਤੁਹਾਨੂੰ ਪਤਾ ਹੈ ਕਿ 22 ਜੁਲਾਈ ਤੋਂ ਸਟਾਰਟ ਹੋਣ ਜਾ ਰਿਹਾ ਹੈ। ਇਹ ਵਾਲੀ ਪੋਸਟਾਂ ਦੇ ਲਈ ਐਡਵਰਟੀਜ਼ਮੈਂਟ ਨੰਬਰ 17, 18, 19 ਜਿਹੜੀ ਕਿ ਹੈ ਕਲਰਕ IT ਅਤੇ ਕਲਰਕ ਅਕਾਊਂਟਸ ਦੀ, ਅਤੇ ਉਸ ਦੇ ਨਾਲ ਜਿਹੜੇ ਹੈ ਇਹ ਜਿਹੜੀ ਵੈਕੈਂਸੀਜ਼ ਨੇ ਐਡਵਰਟੀਜ਼ਮੈਂਟ ਨੰਬਰ 2 ਦਸੰਬਰ 2015 ਜਿਹੜੀ ਐਡਵਰਟੀਜ਼ਮੈਂਟ ਡੇਟਡ ਸੀ, ਇਸ ਦੀ ਵੈਕੈਂਸੀਜ਼ ਨੇ। ਇਹਨਾਂ ਦੇ ਲਈ ਜਿਹੜਾ ਟਾਈਪਿੰਗ ਟੈਸਟ ਹੋਣ ਜਾ ਰਿਹਾ ਹੈ 22 ਤਰੀਕ ਤੋਂ। ਉਸ ਦੀ ਇੰਸਟਰਕਸ਼ਨ ਹੈ ਜਿਹੜੀ ਉਹ ਸਾਈਟ 'ਤੇ ਅਪਡੇਟ ਕਰ ਦਿੱਤੀਆਂ ਗਈਆਂ ਨੇ। ਸੋ ਉਹ ਆਪਾਂ ਜਿਹੜੀ ਇੰਸਟਰਕਸ਼ਨਸ ਨੇ ਉਹਨਾਂ ਨੂੰ ਜਿਹੜਾ ਹੈ ਡਿਸਕਸ ਕਰਾਂਗੇ ਤਾਂ ਕਿ ਤੁਹਾਡੇ ਸਾਰੇ ਜਿਹੜੇ ਡਾਊਟਸ ਨੇ ਉਹਨਾਂ ਇੰਸਟਰਕਸ਼ਨਸ ਦੇ ਰਿਗਾਰਡਿੰਗ ਉਹ ਕਲੀਅਰ ਹੋ ਜਾਣ। ਤਾਂ ਸਟਾਰਟ ਕਰਦੇ ਹਾਂ। ਸੋ ਟਾਈਪਿੰਗ ਟੈਸਟ ਤੁਹਾਨੂੰ ਪਤਾ ਹੀ ਕਿ 22/7 ਤੋਂ ਸਟਾਰਟ ਹੋਣ ਜਾ ਰਿਹਾ, ਅਤੇ ਇਸ ਦੇ ਰਿਗਾਰਡਿੰਗ ਜਿਹੜੇ ਐਡਮਿਟ ਕਾਰਡਸ ਨੇ ਉਹ ਜਿਹੜੇ ਬਾਅਦ ਦੇ ਵਿੱਚ ਜਿਹੜੇ ਆ ਅਪਲੋਡ ਕਰ ਦਿੱਤੇ ਜਾਣਗੇ ਵੈਬਸਾਈਟ 'ਤੇ। ਸੋ ਇਹ ਦੱਸਿਆ ਗਿਆ। ਸੋ ਜਿਹੜਾ ਪੰਜਾਬੀ ਅਤੇ ਇੰਗਲਿਸ਼ ਟਾਈਪਿੰਗ ਟੈਸਟ ਹੈ ਉਹ ਟਾਈਪਿੰਗ ਸੋਫਟਵੇਅਰ ਦੇ ਥਰੂ ਕੰਡਕਟ ਕਰਵਾਇਆ ਜਾਵੇਗਾ। ਠੀਕ ਹੈ, ਟਾਈਪਿੰਗ ਸੋਫਟਵੇਅਰ ਦੇ ਥਰੂ ਕੰਡਕਟ ਕਰਾਇਆ ਜਾਏਗਾ, ਅਤੇ ਰਿਜ਼ਲਟ ਹੈ ਜਿਹੜਾ ਨਾਲ ਦੀ ਨਾਲ ਡਿਸਪਲੇ ਹੋ ਜਾਏਗਾ। ਤੁਹਾਡੇ ਟਾਈਪਿੰਗ ਐਰਰਸ ਦੇ ਜਿਹੜੇ ਨੇ ਉਹ ਸ਼ੋਅ ਕਰ ਦਿੱਤੇ ਜਾਣਗੇ। ਸੋ ਇਹ ਬੇਸਿਕਲੀ ਜਿਹੜਾ ਪੈਟਰਨ ਹੈ ਚੰਕ ਸਿਸਟਮ ਹੀ ਹੈ, ਜਿਹੜਾ ਕਿ ਪਹਿਲੇ ਵੀ ਟਾਈਪਿੰਗ ਟੈਸਟ ਹੋਇਆ ਸੀ। PSSB ਨੇ ਟਾਈਪਿੰਗ ਟੈਸਟ ਲਏ ਨੇ, ਸੇਮ ਉਹੀ ਚੰਕ ਪੈਟਰਨ ਹੈ। ਸੋ ਇੰਸਟਰਕਸ਼ਨ ਮੈਂ ਤੁਹਾਨੂੰ ਜਿਹੜੀ ਹੈ ਉਹ ਦੱਸ ਦਿੰਦੀ ਹਾਂ ਕਿ ਕੀ ਨੇ। ਸੋ ਨੈਕਸਟ ਇੰਸਟਰਕਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਟਾਈਪਿੰਗ ਟੈਸਟ ਉਹ ਰਾਵੀ ਫੋਨ ਦੇ ਵਿੱਚ ਹੋਣਾ ਆਲਰੇਡੀ ਤੁਹਾਨੂੰ ਪਤਾ ਹੈ। ਅਤੇ ਉਸ ਤੋਂ ਇਲਾਵਾ ਜਿਹੜਾ ਟਾਈਪਿੰਗ ਟੈਸਟ ਹੈ ਉਹ 10 ਮਿੰਟਸ ਦਾ ਹੋਏਗਾ। ਠੀਕ ਹੈ, ਅਤੇ ਹਰ ਇੱਕ ਜਿਹੜਾ ਪੰਜਾਬੀ ਅਤੇ ਇੰਗਲਿਸ਼ ਟਾਈਪਿੰਗ ਦੇ ਵਿੱਚ ਜਿਹੜਾ ਟਾਈਮ ਇੰਟਰਵਲ ਹੈ ਉਹ ਦਿੱਤਾ ਜਾਏਗਾ 5 ਮਿੰਟਸ ਦਾ। ਠੀਕ ਹੈ, 5 ਮਿੰਟਸ ਦਾ ਜਿਹੜਾ ਟਾਈਮ ਇੰਟਰਵਲ ਹੈ ਤੁਹਾਨੂੰ ਦਿੱਤਾ ਜਾਏਗਾ ਦੋਨੋਂ ਜਿਹੜੇ ਲੈਂਗੁਏਜ ਟੈਸਟ ਦੇ ਵਿੱਚ। ਉਸ ਤੋਂ ਇਲਾਵਾ ਤੁਹਾਨੂੰ ਪਤਾ ਹੈ ਕਿ ਤੁਹਾਡੀ ਜਿਹੜੀ ਗਰੋਸ ਟਾਈਪਿੰਗ ਸਪੀਡ ਹੈ ਉਹ 30 ਵਰਡਸ ਪਰ ਮਿੰਟ ਹੋਣੀ ਚਾਹੀਦੀ ਹੈ। ਠੀਕ ਹੈ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ। ਅਤੇ ਜਿਹੜੀ ਮਿਸਟੇਕਸ ਜਿਹੜੀਆਂ ਨੇ ਉਹ ਜਿਹੜੀ ਤੁਸੀਂ ਕਰ ਸਕਦੇ ਹੋ ਉਹ ਪਰਮਿਸੇਬਲ ਕਿੰਨੀਆਂ ਨੇ 8% ਜਿਹੜੀਆਂ ਨੇ ਉਹ ਪਰਮਿਸੇਬਲ ਨੇ। ਇਸਦਾ ਮਤਲਬ ਕੀ ਹੈ ਕਿ ਤੁਹਾਡੇ ਕੋਲ ਜਿਹੜੀ 92% ਐਕੂਰੇਸੀ ਹੈ ਜਿਹੜੀ ਰਿਕੁਆਇਰਡ ਹੈ ਟਾਈਪਿੰਗ ਟੈਸਟ ਦੇ ਵਿੱਚ। ਠੀਕ ਹੈ, ਸੋ ਉਸ ਤੋਂ ਇਲਾਵਾ ਜਿਹੜੀ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜੀ ਸਪੇਸਿਸ ਜਾਂ ਫਿਰ ਸਪੇਸਿਸ ਜਿਹੜੀ ਹੈਗੀ ਹੈ ਉਸ ਦਾ ਧਿਆਨ ਰੱਖਣਾ ਹੈ, ਪੰਕਚੁਏਸ਼ਨ ਮਾਰਕਸ ਵਗੈਰਾ ਦਾ ਧਿਆਨ ਰੱਖਣਾ ਹੈ ਜਦੋਂ ਇਹਨਾਂ ਨੂੰ ਟਾਈਪ ਕਰਨਾ। ਉਸ ਤੋਂ ਇਲਾਵਾ ਰੋਂਗ ਸਪੇਸਿੰਗ ਆਫ ਪੰਕਚੁਏਸ਼ਨ ਮਾਰਕਸ ਵਿਲ ਬੀ ਟ੍ਰੀਟਡ ਐਜ਼ ਸਪੇਸ ਆਰਡਰ। ਸੋ ਅਗਰ ਤੁਸੀਂ ਪੰਕਚੁਏਸ਼ਨ ਮਾਰਕਸ ਦੀ ਸਪੇਸਿੰਗ ਜਿਹੜੀ ਹੈ ਰੋਂਗ ਕਰ ਦਿੰਦੇ ਹੋ, ਜਿਸ ਤਰ੍ਹਾਂ ਕਿ ਉਹ ਦਿੱਤਾ ਗਿਆ ਟੈਕਸਟ ਤਾਂ ਉਸਨੂੰ ਸਪੇਸ ਐਰਰ ਕੰਸੀਡਰ ਕੀਤਾ ਜਾਏਗਾ। ਠੀਕ ਹੈ, ਇਸ ਤਰ੍ਹਾਂ ਹੀ ਪੰਜਾਬੀ ਦੇ ਵਿੱਚ ਜਿਹੜੀ ਲਗਾ ਮਾਤਰਾ ਅਤੇ ਹਾਫ ਕਰੈਕਟਰਸ ਨੇ ਉਹਨਾਂ ਨੂੰ ਵੀ ਤੁਸੀਂ ਟਾਈਪ ਕਰਨ ਲੱਗੇ ਧਿਆਨ ਦੇਣਾ। ਸੋ ਇੱਥੇ ਦੱਸਿਆ ਗਿਆ ਅਗਰ ਕੋਈ ਕਰੈਕਟਰ ਓਮਿਟ ਕਰ ਦਿੱਤਾ ਜਾਂਦਾ ਹੈ, ਛੱਡ ਦਿੰਦੇ ਹੋ ਤੁਸੀਂ, ਜਾਂ ਫਿਰ ਐਡੀਸ਼ਨਲ ਕਰੈਕਟਰਸ ਨੇ ਜਿਹੜੇ ਵਰਡਸ ਦੇ ਵਿੱਚ ਐਡ ਕਰ ਦਿੰਦੇ ਹੋ, ਤਾਂ ਉਹ ਜਿਹੜਾ ਪੂਰੇ ਦਾ ਪੂਰਾ ਵਰਡ ਹੈ ਉਹ ਤੁਹਾਡਾ ਰੋਂਗ ਕਾਊਂਟ ਹੋਏਗਾ। ਸੋ ਇਹ ਤੁਸੀਂ ਧਿਆਨ ਰੱਖਣਾ। ਬਾਅਦ ਦੇ ਵਿੱਚ ਆਪਾਂ ਐਗਜ਼ਾਮਪਲਸ ਵੀ ਦੇਖਾਂਗੇ ਜਿਹੜੀ ਹੈ ਸਪੀਡ ਕਿਵੇਂ ਕਾਊਂਟ ਕਰਨੀ ਹੈ। ਸੋ ਇਹ ਜਸਟ ਬੇਸਿਕਲੀ ਜੋ ਇੰਸਟਰਕਸ਼ਨਸ ਨੇ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਸੋ ਉਸ ਤੋਂ ਇਲਾਵਾ ਦੱਸਿਆ ਗਿਆ ਕਿ ਕੁਛ ਕੀਜ਼ ਕੀਬੋਰਡ ਦੇ ਉੱਤੇ ਜਿਹੜੀਆਂ ਕਿ ਰੈਲੀਵੈਂਟ ਨਹੀਂ ਹੋਣਗੀਆਂ ਟਾਈਪਿੰਗ ਟੈਸਟ ਦੇ ਸੋਫਟਵੇਅਰ ਦੇ ਰਿਗਾਰਡਿੰਗ। ਸੋ ਉਹ ਜਿਹੜੀ ਨੋਨ ਫੰਕਸ਼ਨਲ ਹੋਣਗੀਆਂ। ਠੀਕ ਹੈ, ਟਾਈਪਿੰਗ ਟੈਸਟ ਦੇ ਦੌਰਾਨ। ਉਸ ਤੋਂ ਇਲਾਵਾ ਯੂਜ਼ਰ ID ਐਂਡ ਪਾਸਵਰਡ ਜਿਹੜਾ ਹੈ ਤੁਹਾਨੂੰ ਕੈਂਡੀਡੇਟਸ ਨੂੰ ਦਿੱਤਾ ਜਾਏਗਾ ਐਗਜ਼ਾਮ ਜਿਹੜਾ ਹੈ ਟਾਈਪਿੰਗ ਟੈਸਟ ਐਪਲੀਕੇਸ਼ਨ ਨੂੰ ਐਕਸੈਸ ਕਰਨ ਦੇ ਲਈ ਐਗਜ਼ਾਮ ਸਟਾਰਟ ਹੋਣ ਤੋਂ ਪਹਿਲਾਂ। ਉਸ ਤੋਂ ਇਲਾਵਾ ਕੈਂਡੀਡੇਟਸ ਜਿਹੜੇ ਨੇ ਉਹਨਾਂ ਨੂੰ ਉਹ ਸਾਰੀ ਇੰਸਟਰਕਸ਼ਨ ਜਿਹੜੀਆਂ ਨੇ ਫੋਲੋ ਕਰਨੀਆਂ। ਠੀਕ ਹੈ, ਕੰਪਿਊਟਰ ਸਕਰੀਨ ਦੇ ਉੱਤੇ ਜਦੋਂ ਟਾਈਪਿੰਗ ਟੈਸਟ ਤੁਹਾਡਾ ਜਿਹੜਾ ਸਟਾਰਟ ਹੋਏਗਾ। ਠੀਕ ਹੈ, ਤਾਂ ਤੁਸੀਂ ਧਿਆਨ ਦੇ ਵਿੱਚ ਰੱਖਣਾ ਸਾਰੀ ਇੰਸਟਰਕਸ਼ਨਸ ਨੂੰ। ਕੈਂਡੀਡੇਟ ਜਿਹੜੇ ਨੇ ਉਹਨਾਂ ਨੇ ਐਗਜ਼ਾਮੀਨੇਸ਼ਨ ਸੈਂਟਰ ਦੇ ਦੱਸਿਆ ਹੋਇਆ ਕਿ ਟਾਈਮ ਤੋਂ ਪਹਿਲਾਂ ਜਿਹੜਾ ਹੈ ਵੈਲ ਬਿਫੋਰ ਦਾ ਟਾਈਮ ਪ੍ਰਿਸਕ੍ਰਾਈਬਡ ਇਨ ਦਾ ਐਡਮਿਟ ਕਾਰਡ ਪਹਿਲਾਂ ਪਹੁੰਚ ਜਾਣ। ਅਗਰ ਕੋਈ ਕੈਂਡੀਡੇਟ ਆਪਣੀ ਸਲੋਟ ਨੂੰ ਮਿਸ ਕਰ ਦਿੰਦਾ ਹੈ, ਉਸ ਦੇ ਵਿੱਚ ਨਹੀਂ ਪਹੁੰਚਦਾ ਜਦੋਂ ਉਸਨੂੰ ਬੁਲਾਇਆ ਗਿਆ, ਤਾਂ ਉਸਨੂੰ ਜਿਹੜਾ ਹੈ ਐਕਸਟਰਾ ਚਾਂਸ ਜਿਹੜਾ ਹੈ ਨਹੀਂ ਦਿੱਤਾ ਜਾਏਗਾ ਟੈਸਟ ਦੇ ਵਿੱਚ ਅਪੀਅਰ ਹੋਣ ਲਈ। ਅਤੇ ਫਾਈਨਲ ਰਿਜ਼ਲਟ ਹੈ ਜਿਹੜਾ ਇਹ ਸਭ ਤੋਂ ਇੰਪੋਰਟੈਂਟ ਹੈ। ਵਿਦਇਨ 1 ਵੀਕ ਜਿਹੜਾ ਹੈ ਤੁਹਾਡਾ ਫਾਈਨਲ ਰਿਜ਼ਲਟ ਜਿਹੜਾ ਹੈ ਅਪਡੇਟ ਕਰ ਦਿੱਤਾ ਜਾਏਗਾ ਆਫਟਰ ਦੇ ਕਨਕਲੂਜਨ ਆਫ ਦਾ ਟੈਸਟ। ਸੋ ਵਿਦਇਨ 1 ਵੀਕ ਦੇ ਵਿੱਚ ਜਿਹੜਾ ਹੈ ਰਿਜ਼ਲਟ ਆ ਜਾਏਗਾ। ਸੋ ਨੈਕਸਟ ਜਿਹੜਾ ਹੈ ਦੱਸਿਆ ਗਿਆ ਇਹਨਾਂ ਨੇ ਦੱਸਿਆ ਕਿ ਕੈਂਡੀਡੇਟਸ ਨੂੰ ਜਿਹੜੇ ਨੇ ਗੁੱਡ ਕੁਆਲਿਟੀ ਕੀਬੋਰਡਸ ਨੇ ਟਾਈਪਿੰਗ ਟੈਸਟ ਲਈ ਦਿੱਤੇ ਜਾਣਗੇ, ਬਟ ਕੈਂਡੀਡੇਟਸ ਨੂੰ ਫਲੈਕਸੀਬਿਲਿਟੀ ਦਿੰਦੇ ਹੋਏ ਉਹਨਾਂ ਨੇ ਕੀ ਕੀਤਾ ਹੈ ਕਿ ਜਿਹੜੇ ਉਹ ਆਪਣੇ ਕੀਬੋਰਡਸ ਵੀ ਜਿਹੜਾ ਹੈ ਲੈ ਕੇ ਆ ਸਕਦੇ ਨੇ। ਠੀਕ ਹੈ, ਦੇ ਹੈਵ ਦਾ ਫਲੈਕਸੀਬਿਲਿਟੀ ਆਫ ਟਾਈਪਿੰਗ ਔਨ ਦੇਅਰ ਓਨ ਕੀਬੋਰਡ ਇਨ ਦਾ ਟੈਸਟ। ਠੀਕ ਹੈ, ਬਟ ਉਹ ਕਿਹੜੇ ਲਿਆ ਸਕਦੇ ਨੇ USB ਟਾਈਪ ਕੀਬੋਰਡਸ ਜਿਹੜੇ ਨੇ ਉਹ ਤੁਸੀਂ ਲੈ ਕੇ ਜਾ ਸਕਦੇ ਹੋ ਅਗਰ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ। ਠੀਕ ਹੈ, ਟਾਈਪਿੰਗ ਟੈਸਟ ਵਾਸਤੇ। ਸੋ ਬਾਕੀ ਹੋਰ ਤਰ੍ਹਾਂ ਦੇ ਜਿਹੜੇ ਕੀਬੋਰਡ ਨੇ ਜਿਵੇਂ ਕਿ ਇਹ ਦੱਸਿਆ ਗਿਆ ਇੱਥੇ ਵਾਇਰਲੈਸ ਨੇ ਜਾਂ ਫਿਰ ਬਲੂਟੂਥ ਵਾਲੇ ਨੇ, ਠੀਕ ਹੈ, ਉਹ ਵਾਲੇ ਕੀਬੋਰਡ ਜਿਹੜੇ ਨਹੀਂ ਅਲਾਊਡ ਹੋਣਗੇ, ਜਾਂ ਫਿਰ ਵਾਇਰਡ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਟੈਂਪਰਿੰਗ ਜਾਂ ਲੇਬਲਿੰਗ ਦਾ ਕੁਛ ਲੱਗੇਗਾ ਉਹ ਅਲਾਊ ਨਹੀਂ ਕਰਨਗੇ। ਸੋ ਇਹ ਇੰਪੋਰਟੈਂਟ ਹੈ। ਅਤੇ ਤੁਸੀਂ ਜਿਨ੍ਹਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ ਕੀਬੋਰਡਸ ਦੇ ਰਿਗਾਰਡਿੰਗ, ਸੋ ਤੁਸੀਂ ਆਪਣੇ ਕੀਬੋਰਡ ਜਿਹੜੇ ਨੇ USB ਟਾਈਪ ਕੀਬੋਰਡ ਲੈ ਕੇ ਜਾ ਸਕਦੇ ਹੋ।
ਨੈਕਸਟ ਅੱਗੇ ਜਿਹੜਾ ਆਪਾਂ ਨੂੰ ਦੱਸਿਆ ਗਿਆ ਕਿ ਜਿਹੜੀ ਟਾਈਪਿੰਗ ਸਪੀਡ ਆ ਉਹ ਕਿਵੇਂ ਕੈਲਕੂਲੇਟ ਹੋਏਗੀ, ਕੀ ਇੰਸਟਰਕਸ਼ਨਸ ਰਹਿਣ ਵਾਲੀਆਂ ਨੇ। ਸੋ ਟਾਈਪਿੰਗ ਸਪੀਡ ਰਿਲੇਟਡ ਇੰਸਟਰਕਸ਼ਨਸ ਨੇ। ਸੋ ਇਸ ਦੇ ਵਿੱਚ ਦੱਸਿਆ ਕਿ ਜਿਹੜਾ ਆਪਣਾ ਵਰਡ ਹੈ ਉਹ 5 ਕਰੈਕਟਰ ਦਾ ਜਿਹੜਾ ਹੈ ਸਟੈਂਡਰਡਾਈਜ਼ ਕੀਤਾ ਗਿਆ। ਇੱਥੇ ਵਰਡ ਨੂੰ ਬੇਸਿਕਲੀ 5 ਕਰੈਕਟਰਸ ਦਾ ਕੰਸੀਡਰ ਕੀਤਾ ਗਿਆ ਅਤੇ ਇਨਕਲੂਡਿੰਗ ਸਪੇਸਿਸ ਅਤੇ ਪੰਕਚੁਏਸ਼ਨ। ਠੀਕ ਹੈ, ਇਸ ਦੇ ਵਿੱਚ ਸਪੇਸ ਅਤੇ ਪੰਕਚੁਏਸ਼ਨ ਵੀ ਹੈ। ਉਸ ਤੋਂ ਇਲਾਵਾ ਜਿਹੜਾ ਦੱਸਿਆ ਕਿ ਪੈਸੇਜ ਜਿਹੜਾ ਹੈ ਪੰਜਾਬੀ ਅਤੇ ਇੰਗਲਿਸ਼ ਲਈ ਦਿੱਤਾ ਜਾਏਗਾ, ਉਹ ਜਿਹੜਾ ਹੈ ਚੰਕ ਦੇ ਵਿੱਚ ਆਏਗਾ। ਠੀਕ ਹੈ, 3 ਲਾਈਨਸ ਆਫ ਟੈਕਸਟ। ਸੋ ਚੰਕਸ ਦੇ ਵਿੱਚ ਟਾਈਪਿੰਗ ਆਉਣੀ ਹੈ, 3 ਲਾਈਨਸ ਸਾਡੇ ਕੋਲ ਹੋਣਗੀਆਂ। ਠੀਕ ਹੈ, ਅਤੇ ਇਹ ਜਦੋਂ ਇੱਕ ਚੰਕ ਖਤਮ ਹੋਏਗੀ ਤਾਂ ਐਂਟਰ ਪ੍ਰੈਸ ਕਰਕੇ ਤੁਸੀਂ ਨੈਕਸਟ ਚੰਕ 'ਤੇ ਜਾ ਸਕਦੇ ਹੋ। ਸੋ ਇੱਥੇ ਦੱਸਿਆ ਕਿ ਕੈਂਡੀਡੇਟ ਨੂੰ ਜਿਹੜਾ ਹੈ ਟਾਈਪ ਕਰਨਾ ਪਏਗਾ ਮੈਟਰ ਐਗਜ਼ੈਕਟਲੀ ਐਕਸਟਰਾ ਵਰਡਸ ਨੋਟ ਫਾਊਂਡ ਇਨ ਦ ਟੈਕਸਟ। ਸੋ ਜਿਹੜੇ ਵਰਡ ਟੈਕਸਟ ਦੇ ਵਿੱਚ ਨਹੀਂ ਆ, ਅਗਰ ਤੁਸੀਂ ਐਕਸਟਰਾ ਵਰਡਸ ਪਾ ਦਿੰਦੇ ਹੋ ਜਾਂ ਫਿਰ ਕਰੈਕਟਰ ਟਾਈਪ ਕਰ ਦਿੰਦੇ ਹੋ, ਉਹ ਕੀ ਨੇ, ਮਿਸਟੇਕਸ ਮੰਨੀਆਂ ਜਾਣਗੀਆਂ। ਸੋ ਉਹ ਮਿਸਟੇਕਸ ਮੰਨੀਆਂ ਜਾਣਗੀਆਂ, ਕੰਸੀਡਰਡ ਐਸ ਮਿਸਟੇਕਸ। ਔਰ ਅਗਰ ਤੁਸੀਂ ਕੋਈ ਪੰਕਚੁਏਸ਼ਨ ਮਾਰਕ ਅਮਿਟ ਕਰ ਦਿੱਤੇ ਹੋ, ਉਹ ਵੀ ਮਿਸਟੇਕ ਕੰਸੀਡਰ ਕੀਤੀ ਜਾਏਗੀ। ਠੀਕ ਹੈ, ਸਪੋਜ਼ ਕਰੋ ਕੋਈ ਕੋਲਨ ਵਗੈਰਾ ਜਾਂ ਕੋਈ ਹੋਰ ਪੰਕਚੁਏਸ਼ਨ ਮਾਰਕ ਹੈ, ਠੀਕ ਹੈ, ਤੁਸੀਂ ਮਿਸ ਕਰ ਦਿੰਦੇ ਹੋ ਤਾਂ ਇਹ ਜਿਹੜਾ ਹੈ ਮਿਸਟੇਕ ਕਾਊਂਟ ਕੀਤੀ ਜਾਏਗੀ, ਜਾਂ ਤੁਸੀਂ ਆਪਣੇ ਵੱਲੋਂ ਕੋਈ ਐਕਸਟਰਾ ਵਰਡ ਲਗਾ ਦਿੰਦੇ ਹੋ। ਸੋ ਅੱਗੇ ਆਪਾਂ ਐਗਜ਼ਾਮਪਲ ਵੀ ਡਿਸਕਸ ਕਰਾਂਗੇ। ਸੋ ਹਰ ਇੱਕ ਚੰਕ ਦੇ ਵਿੱਚ ਅਪਰੋਕਸੀਮੇਟਲੀ 32 ਤੋਂ 34 ਵਰਡਸ ਹੋਣਗੇ ਅਤੇ ਟੋਟਲ ਜਿਹੜੀਆਂ ਨੇ 10 ਜਿਹੜੀਆਂ ਹੈ ਚੰਕਸ ਹੋਣਗੀਆਂ। ਠੀਕ ਹੈ, ਕੈਂਡੀਡੇਟ ਨੂੰ ਜਿਹੜਾ ਹੈ ਸਾਰੇ ਦੀ ਸਾਰੀ ਚੰਕਸ ਜਿਹੜੀਆਂ ਟਾਈਪ ਕਰਨੀਆਂ ਐਲੀਜੀਬਲ ਹੋਣ ਦੇ ਲਈ। ਅਤੇ ਕੈਂਡੀਡੇਟ ਜਿਹੜੇ ਆਪਣੇ ਇਹ ਚੰਕਸ ਜਿਨ੍ਹਾਂ ਦੀ ਸਪੀਡ ਅੱਛੀ ਹੈ, ਅਗਰ ਉਹ ਟਾਈਪ ਕਰ ਚੁੱਕੇ ਨੇ ਤਾਂ ਉਹ ਜਿਹੜਾ ਬਾਕੀ ਟਾਈਮ ਹੈ ਉਹ ਮਿਸਟੇਕਸ ਨੂੰ ਰਿਮੂਵ ਕਰਨ ਦੇ ਲਈ ਜਾਂ ਆਪਣੀ ਐਕੂਰੇਸੀ ਵਧਾਉਣ ਦੇ ਲਈ ਯੂਜ਼ ਕਰ ਸਕਦੇ ਨੇ। ਉਸ ਤੋਂ ਇਲਾਵਾ ਇਹ ਦੱਸਿਆ ਗਿਆ ਕਿ ਅਗਰ ਤੁਸੀਂ 80% ਆਫ ਦਾ ਟੈਕਸਟ ਕਰੰਟ ਚੰਕ ਦੇ ਵਿੱਚ ਪੂਰਾ ਕਰ ਚੁੱਕੇ ਹੋ ਤਾਂ ਤੁਸੀਂ ਐਂਟਰ ਕੀ ਪ੍ਰੈਸ ਕਰਕੇ ਅੱਗੇ ਜਿਹੜਾ ਹੈ ਨੈਕਸਟ ਚੰਕ 'ਤੇ ਮੂਵ ਕਰ ਸਕਦੇ ਹੋ। ਠੀਕ ਹੈ, ਬਟ ਪੈਨਲਟੀ ਅਗਰ ਤੁਸੀਂ ਸਕਿਪ ਕਰਦੇ ਹੋ ਵਰਡਸ, ਸੋ ਇਸ ਕਰਕੇ ਤੁਸੀਂ ਬੜੇ ਧਿਆਨ ਦੇ ਨਾਲ ਜਿਹੜੇ ਹੈ ਵਰਡਸ ਜਿਹੜੇ ਚੰਕ ਦੇ ਵਿੱਚ ਦਿੱਤੇ ਗਏ ਉਹਨਾਂ ਨੂੰ ਟਾਈਪ ਕਰਨਾ। ਉਸ ਤੋਂ ਇਲਾਵਾ ਐਡਿਟ ਕਰਨ ਦੇ ਲਈ ਤੁਸੀਂ ਜਿਹੜੀ ਹੈ ਐਰੋ ਕੀ ਦਾ ਯੂਜ਼ ਕਰ ਸਕਦੇ ਹੋ। ਠੀਕ ਹੈ, ਪ੍ਰੀਵੀਅਸ ਔਰ ਨੈਕਸਟ ਚੰਕ ਦੇ ਵਿੱਚ ਜਾਣ ਲਈ। ਸੋ ਇੱਥੇ ਦੱਸਿਆ ਗਿਆ। ਨੈਕਸਟ ਦੇਖੋ, ਸਪੇਸਿਸ ਹੋ ਗਏ, ਨੰਬਰਸ ਹੋ ਗਏ, ਲੈਟਰਸ ਅਤੇ ਪੰਕਚੁਏਸ਼ਨ ਜਾਂ ਫਿਰ ਐਂਟਰ ਕੀ। ਠੀਕ ਹੈ, ਇਹ ਸਾਰੇ ਜਿਹੜੇ ਵਰਡਸ ਨੇ, ਠੀਕ ਹੈ, ਆਲ ਆਰ ਕਾਊਂਟਡ ਹੈ। ਇਹ ਸਾਰਾ ਜੋ ਵੀ ਦੱਸਿਆ ਸਪੇਸਿਸ, ਨੰਬਰਸ, ਲੈਟਰਸ, ਪੰਕਚੁਏਸ਼ਨ ਐਂਡ ਐਂਟਰ ਕੀ, ਠੀਕ ਹੈ, ਇਹ ਜਿਹੜੇ ਨੇ ਇਹ ਕਰੈਕਟਰਸ ਕਾਊਂਟ ਕੀਤੇ ਜਾਂਦੇ ਨੇ ਫॉर ਕੈਲਕੂਲੇਟਿੰਗ ਕ੍ਰੋਸ ਸਪੀਡ। ਠੀਕ ਹੈ, ਬਟ ਜਿਹੜੇ ਐਕਸਟਰਾ ਸਪੇਸਿਸ ਨੇ ਜਾਂ ਫਿਰ ਐਕਸਟਰਾ ਐਂਟਰ ਕੀ ਨੇ ਜਾਂ ਫਿਰ ਫੰਕਸ਼ਨ ਕੀ ਹੈ ਕੋਈ ਵੀ, ਠੀਕ ਹੈ, ਜਿਵੇਂ ਕਿ ਸ਼ਿਫਟ, ਅਲਟ ਔਰ ਬੈਕ ਸਪੇਸ, ਇਹ ਜਿਹੜੀ ਕਾਊਂਟ ਨਹੀਂ ਕੀਤੀਆਂ ਜਾਣਗੀਆਂ ਤੁਹਾਡੀ ਸਪੀਡ ਕ੍ਰੋਸ ਸਪੀਡ ਕੈਲਕੂਲੇਟ ਕਰਨ ਦੇ ਲਈ। ਸੋ ਅੱਗੇ ਜਿਹੜੇ ਪੰਜਾਬੀ ਦੇ ਵਿੱਚ ਵਰਡਸ ਨੇ ਜਿਵੇਂ ਕਿ ਵੋਵਲਸ ਹੋ ਗਏ, ਠੀਕ ਹੈ, ਵੋਵਲਸ ਹੋ ਗਏ, ਕੌਨਸੋਨੈਂਟਸ ਹੋ ਗਏ, ਇਹ ਜਿਹੜੇ ਵਰਡਸ ਨੇ ਮਾਤਰਾ ਹੋ ਗਈਆਂ, ਠੀਕ ਹੈ, ਅੱਧਕ, ਬਿੰਦੀ, ਟਿੱਪੀ, ਠੀਕ ਹੈ, ਇਹ ਜਿਹੜੇ ਕਰੈਕਟਰਸ ਨੇ ਹਾਫ ਕਰੈਕਟਰਸ ਐਂਡ ਬਿੰਦੀ ਕਰੈਕਟਰਸ। ਠੀਕ ਹੈ, ਇਹ ਵਾਲੇ ਕਰੈਕਟਰਸ ਹਾਫ ਕਰੈਕਟਰਸ ਹੋ ਗਏ, ਉਹ ਜਿਹੜੇ ਨੇ ਸਿੰਗਲ ਕਰੈਕਟਰ ਟ੍ਰੀਟ ਕੀਤੇ ਜਾਣਗੇ। ਸੋ ਇਹ ਸਾਰੇ ਵਰਡਸ ਜਿਹੜੇ ਨੇ ਸਿੰਗਲ ਕਰੈਕਟਰ ਟ੍ਰੀਟ ਕੀਤੇ ਜਾਣਗੇ। ਇਸ ਕਰਕੇ ਟੋਟਲ ਨੰਬਰ ਆਫ ਇੱਥੇ ਦੱਸਿਆ ਗਿਆ ਕਿ ਜਿਹੜੇ ਇਸ ਦੇਖੋ ਇੱਥੇ ਕਰਕੇ ਵੀ ਦੱਸਿਆ ਗਿਆ ਕਿ ਜਿਹੜੇ ਟੋਟਲ ਕਰੈਕਟਰਸ ਨੇ ਪੰਜਾਬੀ ਵਰਡ ਆਸਰਾ ਦੇ ਵਿੱਚੋਂ ਕਿੰਨੇ ਨੇ, ਦੇਖੋ 4 ਨੇ। ਠੀਕ ਹੈ, ਇਹ ਜਿਹੜਾ ਹੈ ਇਸ ਨੂੰ ਇੱਕ ਵਰਡ ਕੰਸੀਡਰ ਕੀਤਾ ਗਿਆ। ਦੈਨ ਕੌਨਸੋਨੈਂਟ ਹੈ, ਇਹ ਵੋਲ ਸੀ, ਇਹ ਕੌਨਸੋਨੈਂਟ ਹੈ, ਇਹ ਵੀ ਕੌਨਸੋਨੈਂਟ ਹੈ, ਅਤੇ ਇਹ ਜਿਹੜਾ ਹੈ ਡਿਫਰੈਂਟ ਵਰਡ ਜਿਹੜਾ ਹੈ ਲਿਆ ਗਿਆ ਹੈ। ਠੀਕ ਹੈ, ਜਿਹੜਾ ਕਰਨਾ, ਠੀਕ ਹੈ, ਸੋ ਅੱਧਕ, ਬਿੰਦੀ, ਟਿੱਪੀ, ਹਾਫ ਕਰੈਕਟਰ। ਸੋ ਇਹ ਮਾਤਰਾ ਹੈ ਜਿਹੜੀ, ਇਹ ਮਾਤਰਾ ਇਸ ਨੂੰ ਵੀ ਜਿਹੜਾ ਹੈ ਕਰੈਕਟਰ ਜਿਹੜਾ ਹੈ ਕਾਊਂਟ ਕੀਤਾ ਗਿਆ। ਸੋ ਇਸ ਦੇ ਵਿੱਚ ਦੇਖੋ ਇੱਥੇ ਦੱਸਿਆ ਗਿਆ ਕਿ ਸ਼੍ਰੀ ਦੇ ਵਿੱਚ ਜਿਹੜੇ ਨੇ 3 ਕਰੈਕਟਰ ਨੇ। ਸੋ ਇਹ ਜਿਹੜਾ ਅਸੀਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਕਰੈਕਟਰ ਕਾਊਂਟ ਹੋਣਗੇ। ਉਸ ਤੋਂ ਇਲਾਵਾ ਜਿਹੜਾ ਪੰਜਾਬੀ ਵਰਡਸ ਨੇ, ਪੰਜਾਬੀ ਵਰਡਸ ਯੂਨੀਕੋਡ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਕੁਝ ਵੋਵਲਸ ਨੇ ਜਿਹੜੇ ਕਿ ਸਿੰਗਲ ਕਰੈਕਟਰ ਜਿਹੜੇ ਹੈ ਤੁਸੀਂ ਟਾਈਪ ਕਰਨੇ ਨੇ, ਕੰਬੀਨੇਸ਼ਨ ਆਫ ਵੋਵਲ ਕੈਰੀਅਰ ਜਾਂ ਮਾਤਰਾ ਨਹੀਂ ਯੂਜ਼ ਕਰਨਾ। ਜਿਵੇਂ ਕਿ ਤੁਸੀਂ ਜਿਹੜੇ ਨੇ ਦੇਖਿਆ ਹੋਣਾ, ਉਹ ਜਿਹੜਾ ਹੈ ਉਹ ਤੁਸੀਂ ਜਿਹੜਾ ਹੈ ਕਿਸ ਤਰ੍ਹਾਂ ਟਾਈਪ ਕਰਨਾ, ਤੁਸੀਂ ਕਰਨਾ ਸ਼ਿਫਟ ਪਲੱਸ ਜੀ। ਠੀਕ ਹੈ, ਇਹ ਸਿੰਗਲ ਕਰੈਕਟਰ ਐਸਾ ਟਾਈਪ ਕਰਨਾ, ਨਾ ਕਿ ਕੰਬੀਨੇਸ਼ਨ। ਠੀਕ ਹੈ, ਕਿ ਤੁਸੀਂ ਪਹਿਲਾਂ ਵੋਲ ਟਾਈਪ ਕਰ ਦਿਓ ਫਿਰ ਜਿਹੜੀ ਹੈ ਮਾਤਰਾ ਪਾ ਦਿਓ, ਉਹ ਐਕਸੈਪਟੇਬਲ ਨਹੀਂ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਇੱਥੇ ਦੱਸੇ ਗਏ ਨੇ ਸਾਰੇ ਵੋਲਸ ਤੁਸੀਂ ਕਿਸ ਤਰ੍ਹਾਂ ਟਾਈਪ ਕਰਨੇ ਨੇ। ਆਈ ਹੋਪ ਤੁਹਾਨੂੰ ਇਹ ਸਾਰੇ ਇੰਸਟਰਕਸ਼ਨਸ ਵੈਸੇ ਪਹਿਲੇ ਲਾਸਟ ਟਾਈਮ ਜਦੋਂ ਟੈਸਟ ਹੋਇਆ ਸੀ ਉਦੋਂ ਵੀ ਦੱਸੀਆਂ ਗਈਆਂ ਸਨ। ਸੋ ਇਹ ਜਿਹੜੇ ਸਾਰੇ ਕਰੈਕਟਰ ਜਿਸ ਤਰ੍ਹਾਂ ਟਾਈਪ ਕਰਨੇ ਨੇ, ਸਿੰਗਲ ਜਿਹੜਾ ਹੈ ਤੁਸੀਂ ਕੰਬੀਨੇਸ਼ਨ ਯੂਜ਼ ਕਰਨਾ ਬੇਸਿਕਲੀ। ਠੀਕ ਹੈ, ਜਿਵੇਂ ਕਿ ਸ਼ਿਫਟ ਪਲੱਸ ਜੀ ਤੋਂ ਪਏਗਾ, ਠੀਕ ਹੈ, ਦੈਨ ਸ਼ਿਫਟ ਪਲੱਸ ਟੀ ਤੋਂ ਇਹ ਜਿਹੜੇ ਵਰਡਸ ਪੈਣਗੇ ਦੱਸਿਆ ਹੋਇਆ। ਸੋ ਤੁਸੀਂ ਇਹ ਐਸਾ ਸਿੰਗਲ ਕਰੈਕਟਰ ਟਾਈਪ ਕਰਨੇ ਆ। ਵੋਵਲ ਕੈਰੀਅਰ ਪਲੱਸ ਮਾਤਰਾ ਜਿਹੜਾ ਹੈ ਉਹ ਪੈਟਰਨ ਤੁਸੀਂ ਨਹੀਂ ਯੂਜ਼ ਕਰਨਾ, ਉਹ ਐਕਸੈਪਟੇਬਲ ਨਹੀਂ ਹੈ।
ਤਾਂ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਦੈਨ ਜਿਹੜੀ ਐਰਰਸ ਦੀ ਕੈਲਕੂਲੇਸ਼ਨ ਕਿਸ ਤਰ੍ਹਾਂ ਹੋਏਗੀ, ਦੇਖੋ ਜਿਹੜੀ ਫੁੱਲ ਮਿਸਟੇਕਸ ਨੇ ਉਹ ਕਿਹੜੀਆਂ ਕਾਊਂਟ ਹੋਣਗੀਆਂ ਅਗਰ ਤੁਸੀਂ ਕੋਈ ਵਰਡ ਓਮਿਟ ਕਰ ਦਿੰਦੇ ਹੋ, ਕੋਈ ਵਰਡ ਛੱਡ ਦਿੰਦੇ ਹੋ, ਜੇ ਤੁਸੀਂ ਕੋਈ ਸਬਸਟੀਟਿਊਟ ਜਿਹੜਾ ਹੈ ਰੋਂਗ ਵਰਡ ਸਬਸਟੀਟਿਊਟ ਕਰ ਦਿੰਦੇ ਹੋ ਕਿਸੇ ਦੀ ਜਗ੍ਹਾ 'ਤੇ, ਠੀਕ ਹੈ, ਜਾਂ ਫਿਰ ਤੁਸੀਂ ਕੋਈ ਐਕਸਟਰਾ ਵਰਡ ਜਿਹੜਾ ਹੈ ਐਡ ਕਰ ਦਿੱਤਾ, ਠੀਕ ਹੈ, ਐਡੀਸ਼ਨ ਆਫ ਐਨੀ ਰੋਂਗ ਔਰ ਐਕਸਟਰਾ ਵਰਡ ਨੋਟ ਫਾਊਂਡ ਇਨ ਦ ਪੈਸੇਜ, ਜਿਹੜਾ ਕਿ ਪੈਸੇਜ ਦੇ ਵਿੱਚ ਨਹੀਂ ਹੈ, ਤਾਂ ਉਹ ਫੁੱਲ ਮਿਸਟੇਕ ਕਾਊਂਟ ਹੋਏਗੀ। ਹਾਫ ਮਿਸਟੇਕ ਕਿਹੜੀ ਕਾਊਂਟ ਹੋਏਗੀ, ਸਪੇਸਿੰਗ ਐਰਰ, ਠੀਕ ਹੈ, ਜੇ ਤੁਸੀਂ ਕੋਈ ਸਪੇਸ ਨਹੀਂ ਦੇ ਰਹੇ ਜਾਂ ਫਿਰ ਐਕਸਟਰਾ ਸਪੇਸ ਦੇ ਰਹੇ ਹੋ ਬਿਟਵੀਨ ਟੂ ਵਰਡਸ ਦੇ ਵਿੱਚ, ਠੀਕ ਹੈ, ਤਾਂ ਇਹ ਜਿਹੜੀ ਹੈ ਹਾਫ ਮਿਸਟੇਕ ਕਾਊਂਟ ਹੋਏਗੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜੀ ਆਪਣੀ ਸਪੀਡ ਜਾਂ ਫਿਰ ਐਕੂਰੇਸੀ ਪਰਸੈਂਟੇਜ ਕਿਸ ਤਰ੍ਹਾਂ ਕਾਊਂਟ ਹੋਏਗੀ। ਸੋ ਇਹ ਜਿਹੜਾ ਦੱਸਿਆ ਗਿਆ ਹੈ ਆਪਾਂ ਪੂਰਾ ਜਿਹੜਾ ਹੈ ਆਪਾਂ ਇਸ ਨੂੰ ਐਗਜ਼ਾਮਪਲ ਦੇ ਥਰੂ ਸਮਝਦੇ ਹਾਂ ਤਾਂ ਕਿ ਤੁਹਾਨੂੰ ਕਲੈਰੀਫਾਈ ਹੋ ਜਾਏ ਕਿ ਤੁਹਾਡੀ ਜਿਹੜੀ ਸਪੀਡ ਹੈ ਉਹ ਕਿਸ ਤਰ੍ਹਾਂ ਕਾਊਂਟ ਹੋਏਗੀ। ਸੋ ਇੱਥੇ ਦੇਖੋ, ਇੱਥੇ ਜਿਹੜਾ ਦੇਖੋ ਵਰਡ ਜਿਹੜਾ ਦਿੱਤਾ ਗਿਆ ਹੈ, ਸੋ ਇੱਕ ਜਿਹੜਾ ਤੁਸੀਂ ਇੰਪੋਰਟੈਂਟ ਗੱਲ ਇਹ ਵੀ ਦੇਖਣੀ ਹੈ ਕਿ ਇਨਕਰੈਕਟ ਵਰਡ ਹੈ ਜਾਂ ਫਿਰ ਐਕਸਟਰਾ ਕਰੈਕਟਰ ਟਾਈਪ ਹੈ, ਠੀਕ ਹੈ। ਅਗਰ ਤੁਸੀਂ ਕੋਈ ਇਨਕਰੈਕਟ ਵਰਡਸ ਫॉर ਇਨਕਰੈਕਟ ਵਰਡਸ ਦ ਐਕਸਟਰਾ ਕਰੈਕਟਰਸ ਟਾਈਪਡ ਵਿਚ ਆਰ ਮੋਰ ਦੈਨ ਦ ਲੈਂਥ ਆਫ ਦ ਰੈਫਰੈਂਸ ਵਰਡ, ਠੀਕ ਹੈ, ਔਰ ਇਗਨੋਰਡ ਫॉर ਡਿਟਰਮਾਈਨ ਦ ਗਰੋਥ ਸਪੀਡ। ਸੋ ਕੀ ਕੀਤਾ ਜਾਏਗਾ, ਅਗਰ ਤੁਸੀਂ ਕੋਈ ਇਨਕਰੈਕਟ ਵਰਡਸ ਨੇ ਤੁਹਾਡੇ ਕੋਲ, ਠੀਕ ਹੈ, ਤੁਸੀਂ ਐਕਸਟਰਾ ਕਰੈਕਟਰ ਟਾਈਪ ਕਰ ਦਿੱਤੇ ਨੇ ਜਿਹੜੇ ਕਿਤੇ ਜਿਹੜਾ ਤੁਹਾਨੂੰ ਰੈਫਰੈਂਸ ਵਰਡ ਦਿੱਤਾ ਹੋਇਆ ਉਸ ਤੋਂ ਜ਼ਿਆਦਾ ਨੇ, ਉਹਨਾਂ ਨੂੰ ਇਗਨੋਰ ਕਰ ਦਿੱਤਾ ਜਾਏਗਾ ਸਪੀਡ ਕੈਲਕੂਲੇਟ ਕਰਨ ਦੇ ਲਈ। ਸੋ ਸਮਝਦੇ ਹਾਂ ਕਿੱਦਾਂ, ਸਪੋਜ਼ ਕਰੋ ਤੁਹਾਡੇ ਕੋਲ ਵਰਡ ਕੀ ਹੈ ਯੂਨੀਵਰਸਿਟੀ, ਠੀਕ ਹੈ, ਸੋ ਤੁਸੀਂ ਇਸ ਨੂੰ ਰੋਂਗਲੀ ਟਾਈਪ ਕਰਤਾ ਇਹ UNIVTY, ਠੀਕ ਹੈ। ਸੋ ਕਰੈਕਟਰ ਜਿਹੜੇ ਨੇ ਕਿੰਨੇ ਲਏ ਜਾਣਗੇ, ਵਿਲ ਬੀ ਟੇਕਨ ਐਜ਼ 6, ਠੀਕ ਹੈ, ਜਿੰਨੇ ਤੁਸੀਂ ਟਾਈਪ ਕੀਤੇ ਨੇ ਓਨੇ ਕਰੈਕਟਰ ਜਿਹੜੇ ਨੇ ਲਈ ਜਾਣਗੇ ਤੁਹਾਡੀ ਸਪੀਡ ਕੈਲਕੂਲੇਟ ਕਰਨ ਦੇ ਲਈ, ਠੀਕ ਹੈ। ਬਟ ਅਗਰ ਯੂਜ਼ਰ ਟਾਈਪ ਕਰ ਦਿੰਦਾ ਯੂਨੀਵਰਸਿਟੀਜ਼, ਠੀਕ ਹੈ, ਅਗਰ ਯੂਨੀਵਰਸਿਟੀ ਦਿੱਤਾ ਬਟ ਤੁਸੀਂ ਟਾਈਪ ਕੀ ਕਰ ਰਹੇ ਹੋ ਯੂਨੀਵਰਸਿਟੀਜ਼, ਤਾਂ ਇਸ ਦੀ ਜਿਹੜੀ ਮੈਜ਼ਰਿੰਗ ਤਾਂ ਗਰੋਥ ਸਪੀਡ ਕਿਵੇਂ ਮੈਜ਼ਰ ਹੋਏਗੀ, ਤਾਂ ਜਿਹੜੇ ਕਰੈਕਟਰ ਲਏ ਜਾਣਗੇ ਉਹ ਲਏ ਜਾਣਗੇ 10, ਠੀਕ ਹੈ, ਨੰਬਰ ਆਫ ਕਰੈਕਟਰ ਇਨ ਯੂਨੀਵਰਸਿਟੀ, ਜਿੰਨੇ ਕਿ ਤੁਹਾਡੇ ਐਕਚੁਅਲ ਰੈਫਰੈਂਸ ਵਰਡ ਦੇ ਵਿੱਚ ਵਰਡਸ ਨੇ ਉਹੀ ਲਏ ਜਾਣਗੇ, ਨਾ ਕਿ 12 ਜੋ ਕਿ ਤੁਸੀਂ ਟਾਈਪ ਕੀਤਾ। ਸੋ ਇਹ ਜਿਹੜਾ ਇੱਥੇ ਇੰਪੋਰਟੈਂਟ ਸੀ ਤੁਹਾਡੇ ਲਈ ਜਾਣਨਾ। ਤਾਂ ਆਪਾਂ ਹੁਣ ਦੇਖ ਲੈਂਦੇ ਹਾਂ ਕਿ ਸਪੀਡ ਕੈਲਕੂਲੇਸ਼ਨ ਕਿਵੇਂ ਹੋਏਗੀ। ਦੇਖੋ ਇੱਥੇ ਐਗਜ਼ਾਮਪਲ ਦਿੱਤੀ ਗਈ ਹੈ। ਸੋ ਐਗਜ਼ਾਮਪਲ ਦੇ ਵਿੱਚ ਆਪਾਂ ਨੂੰ ਇੱਕ ਜਿਹੜੀ ਹੈ ਉਹਨਾਂ ਨੇ ਲਾਈਨ ਦੇ ਦਿੱਤੀ ਹੈ, ਮਾਈ ਡਾਟਰ ਇਜ਼ ਸਟੱਡਿੰਗ ਐਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਸੋ ਇਹ ਜਿਹੜੀ ਲਾਈਨ ਹੈ ਇਹ ਆਪਣੇ ਕੋਲ ਮੈਟਰ ਹੈ ਜਿਹੜਾ ਕਿ ਆਪਾਂ ਟਾਈਪ ਕਰਨਾ ਕਿੰਨੇ ਮਿੰਟ ਦੇ ਵਿੱਚ, 2 ਮਿੰਟ ਦੇ ਵਿੱਚ, ਠੀਕ ਹੈ। ਸੋ ਇਸ ਦੇ ਵਿੱਚ ਟੋਟਲ 55 ਵਰਡ ਨੇ, ਤੁਸੀਂ ਜਿਹੜੇ ਹੈ ਕਾਊਂਟ ਕਰ ਸਕਦੇ ਹੋ ਇਨਕਲੂਡਿੰਗ ਸਪੇਸਿਸ, ਠੀਕ ਹੈ, ਇਨਕਲੂਡਿੰਗ ਸਪੇਸਿਸ ਔਰ ਪੰਕਚੁਏਸ਼ਨ ਮਾਰਕਸ। ਸੋ ਇਹ ਜਿਹੜੇ ਵਰਡਸ ਟੋਟਲ ਇੱਥੇ 55 ਨੇ। ਸੋ ਕੇਸ 1 ਦੇ ਵਿੱਚ ਦੇਖੋ ਅਗਰ ਮੈਂ ਐਗਜ਼ੈਕਟਲੀ ਸੇਮ ਟਾਈਪ ਕੀਤਾ, ਕੋਈ ਮਿਸਟੇਕ ਨਹੀਂ ਕੀਤੀ, ਤਾਂ ਕੀ ਹੋਏਗਾ, ਦੇਖੋ 55 ਵਰਡਸ ਨੇ, ਸਮ ਆਫ ਆਲ ਕਰੈਕਟਰ ਇਨ ਟੈਕਸਟ ਇਨਕਲੂਡਿੰਗ ਸਪੇਸਿਸ ਐਂਡ ਪੰਕਚੁਏਸ਼ਨ ਮਾਰਕਸ, ਠੀਕ ਹੈ, ਸਾਰੀ ਸਪੇਸਿਸ ਲਗਾਈਆਂ ਨੇ ਮੈਂ। ਤਾਂ ਹੁਣ ਦੇਖੋ ਅਗਰ ਮੈਂ ਬਿਲਕੁਲ ਸਹੀ ਟਾਈਪ ਕੀਤਾ ਤਾਂ ਕੀ ਹੈ, ਐਰਰ ਕਰੈਕਟਰ ਮੇਰੇ ਕੋਲ ਕਿੰਨੇ ਨੇ, 0, ਕਿਉਂਕਿ ਮੈਂ ਕੋਈ ਵੀ ਗਲਤੀ ਨਹੀਂ ਕੀਤੀ। ਤਾਂ ਨੈਟ ਕਰੈਕਟਰ ਕਿਵੇਂ ਲੱਭਣਗੇ, ਆਪਣੇ ਗਰੋਸ ਕਰੈਕਟਰ ਦੇ ਵਿੱਚੋਂ ਐਰਰ ਕਰੈਕਟਰ ਮਾਈਨਸ ਕਰ ਦੋਗੇ ਤਾਂ ਨੈਟ ਕਰੈਕਟਰ ਆ ਜਾਣਗੇ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਤੁਹਾਨੂੰ ਦੱਸਿਆ ਗਿਆ ਗਰੋਸ ਕਰੈਕਟਰ ਜਿੰਨੇ ਤੁਸੀਂ ਟਾਈਪ ਕੀਤੇ ਨੇ, ਅਗਰ ਤੁਸੀਂ ਕੋਈ ਐਰਰ ਕਰੈਕਟਰ ਕਿਵੇਂ ਫਾਈਂਡ ਕਰਨੇ, ਜਿਹੜੀ ਤੁਸੀਂ ਮਿਸਟੇਕ ਕੀਤੀ ਹੈ ਉਸਨੂੰ 5 ਦੇ ਨਾਲ ਜਿਹੜਾ ਹੈ ਗੁਣਾ ਕਰਨਾ, ਕਿਉਂਕਿ ਆਪਣੇ ਕੋਲ ਵਰਡ ਜਿਹੜਾ ਹੈ ਕਿੰਨੇ ਦਾ ਮੰਨਿਆ ਗਿਆ। ਸੋ 5 ਜਿਹੜਾ ਹੈ ਅਲਫਾਬੈਟਸ ਹੈ ਬੇਸਿਕਲੀ ਉਸਨੂੰ ਸਟੈਂਡਰਡਾਈਜ਼ ਕੀਤਾ ਗਿਆ। ਸੋ ਉਹ ਉੱਪਰ ਮੈਂ ਤੁਹਾਨੂੰ ਦੱਸਿਆ ਸੀ। ਅਤੇ ਨੈਟ ਕਰੈਕਟਰ ਕਿਵੇਂ ਨਿਕਲਣਗੇ, ਗਰੋਸ ਕਰੈਕਟਰ ਦੇ ਵਿੱਚੋਂ ਐਰਰ ਕਰੈਕਟਰ ਮਾਈਨਸ ਕਰਕੇ, ਠੀਕ ਹੈ, ਇਹ ਦੱਸਿਆ ਗਿਆ ਇੱਥੇ ਗਰੋਸ ਕਰੈਕਟਰ ਮਾਈਨਸ ਐਰਰ ਕਰੈਕਟਰ। ਅਤੇ ਗਰੋਸ ਸਪੀਡ ਕਿਵੇਂ ਕੈਲਕੂਲੇਟ ਹੋਏਗੀ, ਜਿੰਨੇ ਤੁਹਾਡੇ ਕੋਲ ਗਰੋਸ ਕਰੈਕਟਰਸ ਨੇ ਡਿਵਾਈਡਡ ਬਾਈ ਕਿੰਨੀ ਵਰਡ ਲੈਂਥ ਹੈ, ਟੈਸਟ ਡਿਊਰੇਸ਼ਨ, ਠੀਕ ਹੈ, ਵਰਡ ਲੈਂਥ ਕਿੰਨੀ ਹੈ 5, ਅਤੇ ਟੈਸਟ ਡਿਊਰੇਸ਼ਨ ਇੱਥੇ ਆਪਾਂ ਲੈ ਰਹੇ ਹਾਂ 2 ਮਿੰਟ। ਤੁਹਾਡੇ ਟੈਸਟ ਦੇ ਅਕੋਰਡਿੰਗ ਕਿੰਨੀ ਹੋਏਗੀ 10 ਮਿੰਟਸ, ਠੀਕ ਹੈ। ਅਤੇ ਉਸ ਤੋਂ ਬਾਅਦ ਐਕੂਰੇਸੀ ਕੱਢਣ ਦੇ ਲਈ 100 ਇੰਟੂ ਨੈਟ ਕਰੈਕਟਰਸ, ਜਿੰਨੇ ਆਪਣੇ ਕੋਲ ਨੈਟ ਕਰੈਕਟਰਸ ਆਏ ਨੇ ਇੱਥੋਂ, ਡਿਵਾਈਡਡ ਬਾਈ ਗਰੋਸ ਕਰੈਕਟਰ। ਸੋ ਇਹ ਜਿਹੜੀ ਐਕੂਰੇਸੀ ਪਰਸੈਂਟੇਜ ਆ ਜਾਏਗੀ, ਠੀਕ ਹੈ। ਤਾਂ ਇੱਥੇ ਦੇਖੋ ਦੱਸਿਆ ਗਿਆ ਸੀ ਟੌਪ ਦੇ ਉੱਪਰ ਜਦੋਂ ਤੁਸੀਂ ਜਾਂਦੇ ਹੋ, ਜਦੋਂ ਆਪਾਂ ਟਾਈਪਿੰਗ ਟੈਸਟ ਦਾ ਵਰਡ ਜਿਹੜਾ ਹੈ ਉਹ 5 ਕਰੈਕਟਰ ਦਾ ਸਟੈਂਡਰਡਾਈਜ਼ ਕੀਤਾ ਗਿਆ, ਇਸ ਕਰਕੇ ਆਪਾਂ ਇੰਟੂ 5 ਕਰ ਰਹੇ ਹਾਂ। ਸੋ ਹੁਣ ਦੇਖ ਲੈਂਦੇ ਹਾਂ ਆਪਣੀ ਐਗਜ਼ਾਮਪਲ ਜੋ ਆਪਣੇ ਕੋਲ ਹੈ। ਸੋ ਫਸਟ ਐਗਜ਼ਾਮਪਲ ਦੇ ਵਿੱਚ ਦੇਖੋ ਅਗਰ ਮੈਂ ਕੋਈ ਗਲਤੀ ਨਹੀਂ ਕਰਦੀ ਤਾਂ ਨੈਟ ਕਰੈਕਟਰਸ ਕਿਵੇਂ ਨਿਕਲਣਗੇ, ਗਰੋਸ ਕਰੈਕਟਰ ਮਾਈਨਸ ਐਰਰ ਕਰੈਕਟਰਸ, ਠੀਕ ਹੈ। ਤਾਂ ਹੁਣ ਗਰੋਸ ਸਪੀਡ ਕੈਲਕੂਲੇਟ ਕਰਨੀ ਹੈ ਆਪਾਂ। ਗਰੋਸ ਸਪੀਡ ਦੇ ਵਿੱਚ ਆਪਾਂ ਕੀ ਲੈ ਲੈਣੇ ਹੈ, ਇੱਥੇ ਦੇਖੋ ਦੱਸਿਆ ਸੀ ਤੁਹਾਨੂੰ ਫਾਰਮੂਲਾ ਦੱਸਿਆ ਗਿਆ, ਗਰੋਸ ਜਿਹੜਾ ਹੈ ਗਰੋਸ ਕਰੈਕਟਰਸ ਡਿਵਾਈਡਡ ਬਾਈ ਵਰਡ ਲੈਂਥ ਇੰਟੂ ਟੈਸਟ ਡਿਊਰੇਸ਼ਨ। ਸੋ ਗਰੋਸ ਕਰੈਕਟਰ ਆਪਣੇ ਕੋਲ ਨੇ 55, ਠੀਕ ਹੈ, ਅਤੇ ਵਰਡ ਲੈਂਥ ਕਿੰਨੀ ਹੈ 5 ਇੰਟੂ ਟਾਈਮ ਕਿੰਨਾ ਹੈ 2, ਠੀਕ ਹੈ। ਤਾਂ ਕਿੰਨੇ ਵਰਡ ਸਪੀਡ ਆ ਗਈ 5 ਵਰਡ ਪਰ ਮਿੰਟ, ਠੀਕ ਹੈ। ਇਹ ਜਿਹੜੀ ਹੈ ਤੁਹਾਡੀ ਸਪੀਡ ਆ ਗਈ। ਸੋ ਇਹ ਜਿਹੜੀ ਇੰਸਟਰਕਸ਼ਨ ਦੇ ਅਕੋਰਡਿੰਗ ਹੈ ਸੀਰੀਅਲ ਨੰਬਰ 9 ਦੇ, ਠੀਕ ਹੈ। ਇਹ ਜਿਹੜੀ ਸਪੀਡ ਇੱਥੇ ਦੱਸੀ ਗਈ ਹੈ। ਸੋ ਇਹਨਾਂ ਨੇ ਦੱਸਿਆ ਕਿ ਗਰੋਸ ਸਪੀਡ ਹਮੇਸ਼ਾ ਜਿਹੜੀ ਹੈ ਇੰਟੀਜ਼ਰ ਦੇ ਵਿੱਚ ਹੋਏਗੀ, ਡੈਸੀਮਲ ਪਾਰਟ ਹੈ ਜਿਹੜਾ ਉਹ ਟਰੰਕੇਟ ਕਰ ਦਿੱਤਾ ਜਾਏਗਾ, ਇਹੀ ਦੱਸਿਆ ਗਿਆ ਇਸ ਦੇ ਵਿੱਚ, ਠੀਕ ਹੈ। ਸੋ ਇਹ ਜਿਹੜੀ ਦੇਖੋ ਇਸ ਦੇ ਅਕੋਰਡਿੰਗ ਜਿਹੜੀ ਹੈ ਸਪੀਡ ਕੈਲਕੂਲੇਟ ਕੀਤੀ ਗਈ। ਹੁਣ ਐਕੂਰੇਸੀ ਪਰਸੈਂਟੇਜ ਦੇ ਵਿੱਚ ਆਪਾਂ ਕੀ ਕਰਨਾ, 100 ਇੰਟੂ ਨੈਟ ਕਰੈਕਟਰਸ ਡਿਵਾਈਡਡ ਬਾਈ ਗਰੋਸ ਕਰੈਕਟਰ। ਸੋ ਇੱਥੇ ਫਾਰਮੂਲਾ ਦਿੱਤਾ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਸੋ ਇੱਥੋਂ ਤੁਹਾਨੂੰ ਆਪਣੀ ਐਕੂਰੇਸੀ ਪਤਾ ਲੱਗ ਜਾਏਗੀ। ਸੋ ਇੱਥੇ ਤੁਸੀਂ ਦੇਖ ਸਕਦੇ ਹੋ 100 ਇੰਟੂ 55 ਡਿਵਾਈਡਡ ਬਾਈ 55,
45 सो 100% एक्यूरेसी है सिंस कोई गलती नहीं की गई। हुण अगर आप देखिए कि अगर आप कोई गलती कर देंगे ठीक है, हुण सैकेंड केस देख लो, तुसी कोई गलती करती है, तुहानूं दिता की क्या सी, तुहानूं दिता गया सी माई डॉटर, ठीक है, तुसी की टाइप करता माई सन इज स्टडिंग एट पंजाब। देखो बाकी सारी लाइन सही है, इत्थे बाकी सारी लाइन सही है, बट तुसी की टाइप करता कि माए डॉटर की जगह माई सन टाइप करता। सो ग्रोस करैक्टर तुसी देखना इत्थे काउंट करके 50 बनते हैं, तो एरर करैक्टर जोड़े ने वो किन्ने ने, एरर तुसी की किया है, एक रोंग वर्ड करता, डॉटर की जगह तुसी की लै लिया सन। सो ये जोड़ा है रोंग हो गया। रोंग करैक्टर के लिए तुहानूं पता है पूरी मिसटेक काउंट होएगी, इस करके 1 वर्ड इक्वल्स टू किस दे आ 5 करैक्टर्स दे। सो इत्थे किन्नी आ गए अपने एरर करैक्टर्स 5 आ गए, ठीक है, 5 एरर करैक्टर्स आ गए। इसनूं 50 चों माइनस करांगे कितना आ जाएगा 45, ये अपने को आ गए नैट करैक्टर्स। सो हुण अपना ग्रोस स्पीड कैलकुलेट करनी है तो 50 बाय ग्रोस करैक्टर्स, ठीक है, ग्रोस करैक्टर्स उपर लैने ने, दैन अपने को जिन्ने वर्ड लेंथ है तो जिन्ना टाइम है। सो ये कितना आ जाएगा 5 वर्ड पर मिनट, ठीक है। तो इत्थे मैं फॉर्मूला देखो तुहानूं बार बार दस चुकी हूँ कि जिहड़ी स्पीड कैलकुलेट हो रही है ये जिहड़ा है इस दे अकॉर्डिंग हो रही है। तो किवें कैलकुलेट कर, ग्रोस करैक्टर डिवाइडेड बाय वर्ड लेंथ अपनी 5 है, टेस्ट ड्यूरेशन अपने को 2 मिनट। सो इस तरह कैलकुलेट हो रही है। सो इत्थे तुसीं देख सकते हो ये आ गया अपने को ग्रोस करैक्टर्स डिवाइडेड बाय 5 वर्ड लेंथ इंटू टाइम, ठीक है, 5 वर्ड पर मिनट। एक्यूरेसी किवें कढ़नी है 100 इंटू नैट करैक्टर्स, ठीक है, नैट करैक्टर किन्ने ने 45 ये ने, ठीक है, डिवाइडेड बाय ग्रोस करैक्टर्स, डिवाइडेड बाय ग्रोस करैक्टर्स। सो ये 50 है तो ये 90% तुहाडी एक्यूरेसी आ गई। हुण नैक्सट केस अगर तुसीं देखदे हो तो की है, माई डॉटर इज स्टडिंग एट दैम पंजाब यूनिवर्सिटी चंडीगढ़। हुण देखो इत्थे तुसीं एक एक्सट्रा वर्ड टाइप करता, ये वर्ड जिहड़ा है एक्सट्रा है, ठीक है। तो हुण करैक्टर्स अपने किन्ने बन गए, जो तुसीं काउंट करोगे तो तुसीं स्पेसिस विच लैणियां ने, तो ये टोटल वर्ड 60 बन जाएंगे। सो मैं इत्थे काउंट इसलिए नहीं करके दिखा रही क्योंकि वो जो टाइम वेस्ट होएगा, जो तुसीं काउंट करोगे तो ये वर्ड 60 बनणगे, तुसीं खुद स्पेसिस नूं इंक्लूड करके काउंट करके देख सकते हो करैक्टर। सो ग्रोस करैक्टर इत्थे किन्ने आ गए 60 आ गए। सो एरर करैक्टर की है, हुण देखो इत्थे एक्सट्रा वर्ड टाइप किया, सो ये फुल मिसटेक काउंट होएगी, ठीक है, फुल मिसटेक काउंट होएगी। इत्थे भी सिमिलरली आपां जिहड़ा गलत वर्ड सबस्टिट्यूट करता सी, इत्थे भी फुल मिसटेक सी, इत्थे भी फुल मिसटेक है। अगेन एक मिसटेक है तो 5 नाल गुणा, तो 5 करैक्टर एरर करैक्टर हो गए, तो माइनस कितना नैट करैक्टर्स आ गए, तो ग्रोस स्पीड कैलकुलेट पहले जिवें ही होएगी, ठीक है, ग्रोस करैक्टर डिवाइडेड बाय टाइम वर्ड लेंथ तो टाइम 2 मिनट्स, ठीक है, ये आ गया अपने को। हुण ऐसे सिमिलरली जिवें आपां बाकी जगह एक्यूरेसी परसेंटेज कड्ढी है उवें निकल जाएगी। आई होप तुहानूं केसेज समझ आ रहे होणगे। अगर कोई प्रॉब्लम आ रही है तो तुसीं मैनूं कमेंट सैक्शन दे विच पुछ सकते हो। सो नैक्सट दे विच तुसीं देख सकते हो कि माई डॉटर, इत्थे इस दी जगह इट पाता स्टडिंग एट पंजाब यूनिवर्सिटी चंडीगढ़। हुण इत्थे की कीता स्पेस नहीं दित्ती, ठीक है, इत्थे स्पेस नहीं दित्ती गई तो वर्ड जिहड़ा है गलत पाता, ठीक है, रोंग है। तो हुण की होया, ग्रोस करैक्टर किन्ने हो गए, देखो पहले 55 बन रहे सी, इस दे विच स्पेस नहीं दी तो किन्ने हो गए 54, ठीक है। तो उस तो इलावा हुण की मिसटेक है, एक तो आपां गलत वर्ड पाया, ये फुल काउंट होएगा, ठीक है, 5 इंटू 1। दूजी आपां की कीती स्पेस नहीं दी तो की काउंट होएगी, वो हाफ मिसटेक काउंट होएगी, क्योंकि आपां पढ़िया सी कि अगर आपां स्पेस नहीं दे रहे हैं, एक्सट्रा दे रहे हैं, तो हाफ मिसटेक काउंट होएगी। सो हाफ जिहड़ी मिसटेक काउंट की 2.5 है, तो इस करके इत्थे जिहड़ा है 7.5 लिखा गया, ठीक है, एक फुल मिसटेक प्लस एक हाफ मिसटेक करके जिहड़ी कि स्पेस नहीं दित्ती, तो ये जिहड़ी है इत्थे दस्सिया भी गया कि 1 मॉस्ट है, ठीक है। 7.5 इस चों माइनस कर देंगे, ये नैट करैक्टर्स आ गए। नैट करैक्टर्स तो बाद आपां ग्रोस स्पीड कढ़ ली, जिवें आपां बाकी तुहानूं सारी जगह दस्सिया किवें कैलकुलेट करनी है, तो उस तो बाद आपां जिहड़ा है अपने कोल की आ गया एक्यूरेसी परसेंटेज कढ़ ली। सो आई होप तुहानूं ये भी केस समझ दे विच आया होएगा। दैन नैक्सट केस दे विच देखो उन्होंने की कीता, माई स्टडिंग, ठीक है। हुण इत्थे 2 वर्ड ओमिट करते, सन डॉटर सी एक वर्ड, ठीक है, माई डॉटर इज़, एक डॉटर मिस करता, एक इज़ मिस करता, ठीक है, 2 वर्ड ही मिस हो गए। इत्थे देखो 2 मिसिंग दे लग गए, 5 गुणा 2 10, ठीक है। तो दैन उन्होंने की करता, एट का बनाता एट ए। सो ये वर्ड रोंग हो गया, ये भी फुल काउंट होएगा, ठीक है, ये भी फुल मिसटेक काउंट होएगा। सो 2 वर्ड का देखो इत्थे 2 वर्ड गलत ने, 5 दूनी 10 एरर करैक्टर हो गए, तो उस तो इलावा एक रोंग वर्ड का लगा लो, ठीक है, ये किन्ने हो गए 15 एरर करैक्टर्स हो गए, टोटल 15 हो गए। अगे की करता देखो 1 स्प्लिट करता,
ਯੂਨੀਵਰਸਿਟੀ ਨੂੰ ਸਪਲਿਟ ਕਰਤਾ, ਮਤਲਬ ਕਿ ਐਕਸਟਰਾ ਸਪੇਸ ਦੇਤੀ, ਜਦੋਂ ਕਿ ਸਪੇਸ ਨਹੀਂ ਆਣੀ ਸੀ। ਤਾਂ ਇਹ ਕਿੰਨਾ ਕਾਊਂਟ ਹੋਏਗਾ, ਇਹ ਹੋਏਗਾ 2.5। ਸੋ ਆਪਣੇ ਕੋਲ ਪਹਿਲਾਂ ਐਰਰ ਕਰੈਕਟਰ ਕਿੰਨੇ ਸੀ 15, 2.5 ਇਹ ਲਗਾ ਲਓ। ਟੋਟਲ ਐਰਰ ਕਰੈਕਟਰ ਕਿੰਨੇ ਹੋ ਗਏ 17.5, 17.5 ਹੋ ਗਏ ਟੋਟਲ ਐਰਰ ਕਰੈਕਟਰਸ। ਸੋ ਇਹ ਜਿਹੜੇ ਨੇ ਆ ਗਏ, ਠੀਕ ਹੈ। ਆਈ ਹੋਪ ਤੁਹਾਨੂੰ ਸਮਝ ਆਇਆ ਹੋਏਗਾ। ਦੈਨ ਨੈਟ ਕਰੈਕਟਰਸ ਕੱਢ ਲਏ ਆਪਾਂ ਇਸ ਚੋਂ ਮਾਈਨਸ ਕਰਕੇ ਐਰਰ ਕਰੈਕਟਰਸ ਗਰੋਸ ਕਰੈਕਟਰਸ ਚੋਂ। ਦੈਨ ਆਪਾਂ ਗਰੋਸ ਸਪੀਡ ਕੈਲਕੂਲੇਟ ਕਰ ਲਈ, ਉਹ ਕਿਵੇਂ ਕੀਤੀ ਹੈ, ਗਰੋਸ ਕਰੈਕਟਰਸ ਡਿਵਾਈਡਡ ਬਾਏ ਜਿੰਨਾ ਆਪਣੇ ਕੋਲ ਵਰਡ ਦੀ ਲੈਂਥ ਹੈ ਅਤੇ ਇਨਟੂ ਟਾਈਮ। ਸੋ ਆਪਾਂ ਆਪਣੀ ਸਪੀਡ ਕੱਢ ਲਈ 4 ਵਰਡ ਪਰ ਮਿੰਟ। ਐਕੂਰੇਸੀ ਪਰਸੈਂਟੇਜ ਆਪਾਂ ਨੂੰ ਪਤਾ 100 ਇੰਟੂ ਨੈਟ ਕਰੈਕਟਰਸ ਡਿਵਾਈਡਡ ਬਾਏ ਗਰੋਸ ਕਰੈਕਟਰਸ, ਠੀਕ ਹੈ। ਤਾਂ ਇਹ ਆਪਣੀ ਜਿਹੜੀ ਹੈ ਐਕੂਰੇਸੀ ਪਰਸੈਂਟੇਜ ਆ ਗਈ। ਤਾਂ ਇਹ ਸਾਰੀ ਐਗਜ਼ਾਮਪਲ ਸੀ ਜੋ ਤੁਹਾਨੂੰ ਇਸ ਇੰਸਟਰਕਸ਼ਨ ਦੇ ਵਿੱਚ ਦਿੱਤੀਆਂ ਗਈਆਂ ਸੀ। ਮੈਂ ਸਾਰੇ ਕੇਸਿਸ ਤੁਹਾਨੂੰ ਸਮਝਾਉਣ ਦੀ ਆਪਣੇ ਵੱਲੋਂ ਪੂਰੀ ਟਰਾਈ ਕੀਤੀ ਹੈ। ਆਈ ਹੋਪ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏਗੀ। ਅਗਰ ਕਿਸੇ ਨੂੰ ਵੀ ਕੋਈ ਡਾਊਟ ਹੈ ਤਾਂ ਉਹ ਮੈਸੇਜ ਸੈਕਸ਼ਨ ਦੇ ਵਿੱਚ ਪੁੱਛ ਸਕਦਾ। ਮੈਂ ਟਰਾਈ ਕਰੂੰਗੀ ਕਿ ਮੈਂ ਤੁਹਾਡੇ ਜਿਹੜੇ ਹੈ ਕੁਐਰੀਜ਼ ਦਾ ਜਵਾਬ ਦੇ ਸਕਾਂ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਅਪਡੇਟ ਦੇ ਨਾਲ। ਹੈਵ ਅ ਨਾਈਸ ਡੇ, ਬਾਏ ਬਾਏ।